नानक भाग पाया हर पाछे राख संत सदकारी जो बांस बजाई है फूक
बीत जान तो बाद सोचने ही लग पाया उस सोचने का कोई फायदा नहीं, फिर पछताओ। अगों दे जे चेतिए कायत मिले सजाए, गुरु ने साडे जीवन विच उपदेश ज्ञान विचार सोच दा फिकरा क्यों ऐड कीता? गुरु ने बाणी दा सहारा, बाणी दी ओट अपने गुरु दे नाम ते दित्ती। आख्या मेरा गुरु भी शब्द है, तेरा गुरु भी शब्द है। पिछले दिन अर्थ की
ਜਦੋਂ ਗੁਰੂ ਨਾਨਕ ਕੋਲੋਂ ਪੁੱਛਿਆ ਤੇਰਾ ਗੁਰੂ ਕੌਣ ਹੈ, ਉਹਨੇ ਆਖਿਆ ਮੇਰਾ ਗੁਰੂ ਸ਼ਬਦ ਸ਼ਬਦ ਗੁਰੂ ਸੁਰਤ ਤਪ ਚੇਲਾ। ਤੇ ਜਦੋਂ ਸਿੱਖਾਂ ਨੇ ਗੁਰੂ ਦਸਮ ਪਾਤਸ਼ਾਹ ਜੀ ਕੋਲੋਂ ਪੁੱਛਿਆ ਮੇਰਾ ਗੁਰੂ ਕੌਣ ਹੈ, ਉਹ ਪੁੱਛ ਰਹੇ ਨੇ ਤੇਰਾ ਗੁਰੂ ਕੌਣ ਹੈ। ਸਿੱਧ ਗੁਰੂ ਨਾਨਕ ਕੋਲੋਂ ਪੁੱਛ ਰਹੇ ਨੇ ਤੇਰਾ ਗੁਰੂ ਕੌਣ ਹੈ। ਸਿੱਧ ਪੁੱਛਣ ਗੁਰੂ ਨਾਨਕ ਕੋਲੋਂ ਤੇਰਾ ਕੌਣ ਹੈ, ਕਿਸ ਕਾ ਤੁਸੀਂ। ਤੇ ਬਾਬਾ ਆਖਦਾ ਸ਼ਬਦ ਗੁਰੂ ਸੁਰਤ ਦਾ ਪੁੱਛੇ। ਸਿੱਧ ਗੁਰੂ ਨਾਨਕ ਕੋਲੋਂ ਪੁੱਛ ਰਹੇ ਨੇ ਤੇਰਾ ਗੁਰੂ ਕੌਣ ਹੈ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਕੋਲੋਂ ਪੁੱਛ ਰਿਹਾ ਮੇਰਾ ਗੁਰੂ ਕੌਣ ਹੈ, ਤੂੰ ਤਾਂ ਚੱਲਿਆ ਤੇਰੇ ਤੋਂ ਬਾਅਦ ਮੇਰਾ ਗੁਰੂ ਕੌਣ ਹੈ। ਔਰ ਕਿਹੜੀ ਅਜੀਬ ਗੱਲ ਹੈ, ਉਹ ਮੇਰਾ ਤੇ ਤੇਰੇ ਦਾ ਫਰਕ ਵਿੱਚੋਂ ਨਿਕਲ ਗਿਆ। ਤੇ ਬਾਬੇ ਨੇ ਵੀ ਜੋ ਕੁਝ ਆਖਿਆ ਉਹ ਗੱਲ ਗੁਰੂ ਦਸਮ ਪਾਤਸ਼ਾਹ ਨੇ ਆਖ ਦਿੱਤੀ, ਉਹਨੇ ਆਖਿਆ ਮੇਰਾ ਗੁਰੂ ਸ਼ਬਦ ਹੈ। ਤੇ ਇੱਥੇ ਖਾਲਸੇ ਨੂੰ ਮੁਖਾਤਬ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਆਖ ਦਿੱਤਾ ਤੇਰਾ ਗੁਰੂ ਵੀ ਸ਼ਬਦ ਹੈ, ਜਿਹੜਾ ਕੁਝ ਮੇਰਾ ਗੁਰੂ ਹੈ ਉਹ ਵੀ ਤੇਰਾ ਗੁਰੂ। ਦੋ ਪਾਸੇ ਤੇਰਾ ਤੇ ਮੇਰਾ ਨਾਲ ਸ਼ਬਦ ਜੋੜਿਆ, ਕਿ ਸ਼ਬਦ ਉਪਦੇਸ਼ ਦਾ ਸਾਧਨ ਹੈ ਤੇ ਉਪਦੇਸ਼ ਹੀ ਜ਼ਿੰਦਗੀ ਦੀ ਜੀਵਨ ਦੀ ਸੋਚ ਨੂੰ ਜਨਮ ਦਿੰਦਾ ਹੈ। ਗੁਰੂ ਨੇ ਐਵੇਂ ਨਹੀਂ ਆਖਿਆ ਸੁਚੇਤ ਰਹੋ। ਦੇਖੀ ਸੋਚ ਵੀ ਹੋਣਾ ਕੋਈ ਕੰਮ ਨਾ ਕਰੀ। ਗੁਰੂ ਨਾਨਕ ਨੇ ਗੁਰਬਾਣੀ ਦੇ ਰੂਪ ਵਿੱਚ ਸੋਚ ਨੂੰ ਪਸਾਰਿਆ ਤੇ 200 ਸਾਲ ਵੱਖ ਵੱਖ ਜਾਮਿਆਂ ਵਿੱਚ ਸੋਚ ਹੀ ਇਕੱਤਰ ਕੀਤੀ ਤੇ ਉਹ ਸੋਚ ਦਾ ਖਜ਼ਾਨਾ ਸਿੱਖੀ ਦੀ ਚੋਣ ਪਾਇਆ। ਕੀ ਕਾਰਨ ਹੈ, ਜ਼ਰਾ ਰੁਕਣਾ ਚਾਹੁੰਦਾ, ਕੀ ਕਾਰਨ ਹੈ ਸਿੱਖ ਅੱਜ ਸੋਚ ਵੀ ਹੋਣਾ ਕਿਉਂ ਹੋ ਗਿਆ। ਐਸੀ ਗੱਲ ਨਹੀਂ ਕਿ ਸੋਚ ਇਹਦੇ ਕੋਲ ਪੜ੍ਹਿਆ ਲਿਖਿਆ ਨਹੀਂ, ਅੱਗੇ ਪੜ੍ਹਦਾ ਸੀ ਹੁਣ ਤੇ ਪੜ੍ਹਦਾ ਨਹੀਂ, ਅੱਗੇ ਸਾਧਨ ਨਹੀਂ ਸਨ ਹੁਣ ਤੇ ਸਾਧਨ ਨੇ। ਦੇਖੋ ਅੱਗੇ ਭਵਿੱਖ ਬਾਰੇ ਬਿਲਕੁਲ ਕੁਝ ਨਹੀਂ ਸੀ ਜਾਣਦਾ, ਜੋਤਸ਼ੀਆਂ ਤੇ ਨਿਰਭਰ ਸੀ। ਹੁਣ ਇਹਦੀ ਸੋਚ ਬੜੀ ਜ਼ਰਖੇਜ਼ ਹੈ,
पर जो कुछ मैं अज दे हालातों में देख रहा ते तुसी भी देख रहे हो जो मैं एक गल आज दे इस शब्द नाल मेल खांदी तुहाडे नाल सांझी करन लई मजबूर हो गया। गुरु कहिंदे ने हुण समां लंघ गया हुण की सोचा सोच छाडी दित्ती अब क्या सोचो सोच विसारी सोचना छाड़ देता है और सोचन का फायदा भी कोई नहीं। बहुत कुछ पहला गवा लिया सी बाकी रहिंदा हुण गवा लिया गवाचन लई दरवाजा भी खुला छाड़ देता है हुण सोचन का की लाभ है। मैं कहनू ते पुछना कि हे सतगुरु बाणी दे अमृत राही मनुख लई सिख लई एक अमर फल तैयार कीता। किसी होर अमृत की गल नहीं असी लोहे दे बाटे की गल कर रहे हैं। सरबलोह दे बाटे दे विच पैदा करने वाले तैयार किए जाने वाले मनुख दे हथों तैयार किए जाने वाले अमृत का जिक्र करने कभी समूचे गहराई न देखिए तो श्री गुरु ग्रंथ साहिब एक बाटा है ये अमृत का बाटा है। श्री गुरु ग्रंथ साहिब की है एक अमृत का बाटा जिन्हों गुरु नानक ने अमृत आरंभ किया बल्कि आपके अपनी असरतों जग पहारा तीरज सुने एर मत वेद हथियार पाओ खला अगन तपताओ हूं अगे पड़ोकी पांडा बहाओ अमृत तित डार प्यार दे भावना दे भांडे विच कि श्री गुरु ग्रंथ साहिब का है ही भावना का भांडा। इस बाटे विच गुरु नानक ने अमृत तैयार करना शुरू किया ते दो चार घंटियां विच नहीं सौ साल लगता अमृत तैयार करने विच। श्री गुरु ग्रंथ साहिब दा रूप देने विच बाटा तैयार कर बाद फिर सौ साल ला दिता उस बाटे विचों अमृत छकन वाले दा स्वरूप तैयार करने विच सामने बिठाने विच तैयार हो गया। उस दी संभाल भी केडी जरूरी जरूरी सी जदों मैं दोनों चीजां नूं सामने देखना ते हैरान होना असी उस 200 साल दे अमृत नूं संभाल सके जिहड़ा अमृत श्री गुरु ग्रंथ साहिब दी बाणी विच है जिहड़ा श्री गुरु ग्रंथ साहिब दे बाटे विच है उस अमृत नाल साडा की रिश्ता है नहीं संभालिया। दसम पिता दे जीवन वल आउणा ते हैरान होंदा हे दसम पिता खालसे रूपी अमृत धारी जिसनों बाटे दे श्री गुरु ग्रंथ साहब दे बाटे विचों बाणी अमृत तैयार करके पिला पिला तू मजबूत शक्तिशाली कीता इंदी संभाल वास्ते ताकि इंदे राहां विचों कंडे चुने जान तू घर बार छड़िया माछीवाड़े के जंगलों च जाना की शिकंदा दिल करता है। आज दे
ਸਿੱਖ ਅਗਵਾਉਣ ਵਾਲੇ ਗੁਰੂ ਦਸਮ ਪਾਤਸ਼ਾਹ ਪਿਤਾ ਪਿਤਾ ਦਸਮ ਪਿਤਾ ਜੀ ਦੇ ਸਿੱਖ ਅਗਵਾਉਣ ਵਾਲੇ ਅੰਮ੍ਰਿਤ ਧਾਰੀ ਅਗਵਾਉਣ ਵਾਲੇ ਉਹ ਸਾਰੇ ਬਾਣੀ ਤੇ ਬਾਣਾਂ ਦੇ ਧਾਰਨੀ ਅਗਵਾਉਣ ਵਾਲੇ ਲੋਕ ਉਹਨਾਂ ਕੋਲੋਂ ਪੁੱਛੋ ਤੁਸੀਂ ਬਾਛੀਵਾੜੇ ਦਾ ਰਾਹ ਅਪਣਾਇਆ ਕਿ ਸੰਸਾਰ ਦੀਆਂ ਕੁਰਸੀਆਂ ਸਿਆਸਤ ਦੀਆਂ ਸ਼ਕਤੀਆਂ ਦਾ ਰਾਹ ਅਪਣਾਇਆ। ਸੋਚ ਵੇਖੀ ਹੈ ਕਿ ਗੁਰੂ ਸਾਨੂੰ ਸੋਚ ਕਿਹੜੀ ਦਿੰਦਾ ਹੈ ਤੇ ਅੱਜ ਸਾਡੀ ਸੋਚ ਵੱਖਰੀ ਕਿਵੇਂ ਹੈ, ਉਹਦਾ ਨਤੀਜਾ ਸਾਡੇ ਸਾਹਮਣੇ ਕੀ ਹੈ। ਗੁਰੂ ਸੋਚ ਦਿੰਦਾ ਸੀ ਕਿ ਰਾਜ ਭਾਗ ਆਨੰਦਪੁਰ ਦਾ ਛੱਡ ਕੇ ਮਾਛੀਵਾੜੇ ਵੱਲ ਤੁਰ, ਕਿਉਂਕਿ ਤੇਰੇ ਰਾਹ ਵਿੱਚ ਕੰਢੇ ਵਖੇਰਨ ਵਾਲਾ ਕੋਈ ਬੈਠਾ ਹੈ, ਤੂੰ ਉਹਨੂੰ ਭੁੱਲ ਰਿਹਾ। ਤੂੰ ਸੋਚ ਵਿੱਚੋਂ ਤਿਆਗ ਦਿੱਤਾ ਹੈ ਕਿ ਕੋਈ ਕੰਢਿਆਂ ਵਾਲਾ ਵੀ ਰਸਤਾ ਹੈ। ਦਸਮ ਪਿਤਾ ਦਾ ਆਨੰਦਪੁਰ ਦਾ ਰਾਜ ਭਾਗ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਾਣਾ ਕੋਈ ਕੇਵਲ ਹਿਸਟਰੀ ਨੂੰ ਚਿਤਰਨਾ ਹੀ ਨਹੀਂ ਸੀ, ਉਹਦੇ ਪਿੱਛੇ ਇੱਕ ਸੋਚ ਸੀ ਕਿ ਕੰਢਿਆਂ ਵਾਲੇ ਰਸਤਿਆਂ ਵਿੱਚੋਂ ਕਿਵੇਂ ਲੰਘਣਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਕੰਢਿਆਂ ਦੇ ਰਾਹ ਵਿੱਚੋਂ ਤੁਰ ਕੇ ਕੰਢੇ ਚੁਣਨਾ ਚਾਹੁੰਦੇ ਸਨ, ਕਿਉਂਕਿ ਚੁਣਨ ਵਾਲੇ ਨੂੰ ਵੀ ਉਸੇ ਰਾਹ ਪੈਣਾ ਪੈਂਦਾ ਹੈ। ਕੰਢੇ ਚੁਣਨਾ ਚਾਹੁੰਦੇ ਸਨ, ਉਹਨਾਂ ਰਾਹਾਂ ਵਿੱਚ ਫੁੱਲਾਂ ਦੇ ਬੀਜ ਬੀਜਣਾ ਚਾਹੁੰਦੇ ਸਨ। ਫਰਕ ਹੋਇਆ ਕਿ ਕੰਢੇ ਚੁਣੇ, ਫੁੱਲਾਂ ਦੇ ਬੀਜ ਬੀਜੇ, ਜ਼ਾਲਮ ਬੜਾ ਸ਼ਕਤੀਸ਼ਾਲੀ ਸੀ, ਅੱਜ ਉਹ ਫਿਰ ਸਫਲ ਹੋ ਗਿਆ। ਜਿਹੜੀ ਚੀਜ਼ ਮੇਰੇ ਸਾਹਮਣੇ ਹੋਵੇ ਉਹ ਮੈਂ ਆਪਣੇ ਪਰਿਵਾਰ ਨਾਲ ਜ਼ਰੂਰ ਸਾਂਝੀ ਕਰਾਂਗਾ। ਅੱਜ ਜ਼ਾਲਮ ਫਿਰ ਸਫਲ ਹੋ ਗਿਆ, ਕਿਉਂ ਹੋਇਆ? ਕਿਉਂਕਿ ਉਹਨੇ ਉਹਨਾਂ ਦੇ ਰਾਹਾਂ ਵਿੱਚ, ਜਿਨ੍ਹਾਂ ਦੇ ਰਾਹਾਂ ਵਿੱਚ ਉਸਨੇ ਫੁੱਲਾਂ ਦਾ ਬੀਜ ਬੀਜਿਆ ਸੀ ਤੇ ਫੁੱਲਾਂ ਦਾ ਬੀਜ ਬਖੇਰਿਆ ਸੀ, ਉਹਨਾਂ ਰਾਹਾਂ ਵਿੱਚ ਫਿਰ ਕੰਢੇ ਬਖੇਰ ਦਿੱਤੇ ਜਿਹੜੇ ਹੁਣ ਇਹਦੇ ਕੋਲ ਨਹੀਂ ਚੁਣੇ ਜਾਣੇ। ਇਹ ਪੁੱਟ ਜਾਏ ਹੁਣ ਤੇ ਉਹ ਕੋਈ ਗੱਲ ਆਈ, ਅਬ ਕਿਆ ਸੋਚੋ, ਸੋਚ ਵਿਸਾਰੀ ਹੁਣ ਸੋਚਣ ਦਾ ਕੋਈ ਫਾਇਦਾ ਨਹੀਂ। ਮੈਂ ਦੇਖ ਲਾ ਇੰਟਰਨੈਟ ਦੀਆਂ ਵੈਬਸਾਈਟਾਂ ਤੇ ਲੋਕ ਝੋਰੇ ਝੁਰਦੇ ਨੇ, ਪਰ ਉਹਨਾਂ ਝੋਰਿਆਂ ਦਾ ਕੀ ਫਾਇਦਾ ਜਿਹੜੀ ਸਿਰਫ ਗੱਲਾਂ ਤੱਕ ਹੀ ਸੀਮਤ ਹੋਣ। ਗੁਰੂ ਗੋਬਿੰਦ ਸਿੰਘ ਸਾਹਿਬ ਆਪ ਗਏ ਨੇ ਕੰਢਿਆਂ ਦੇ ਰਾਹ ਤੇ ਕੰਢੇ ਚੁਣਨ ਵਾਸਤੇ। ਅਸੀਂ ਕੰਢਿਆਂ ਵਾਲਾ ਰਾਹ ਅਪਣਾਉਣਾ ਛੱਡ ਕੇ ਸੰਸਾਰ ਦੇ ਰਾਜ ਭਾਗ ਦੇ ਰਾਹ ਤੇ ਪਏ, ਨਤੀਜਾ ਇਹ ਨਿਕਲਿਆ ਜ਼ਾਲਮ ਸੋਚ ਨੂੰ ਫਿਰ ਚਾਂਸ ਮਿਲ ਗਿਆ ਉਹਨੇ ਉਹਨਾਂ ਹੀ ਰਾਹਾਂ ਤੋਂ ਜਿੱਥੋਂ ਕਦੀ ਦਸਮ ਪਿਤਾ ਨੇ ਕੰਢੇ ਚੁਣੇ ਸਨ, ਹੁਣ ਉੱਥੇ ਫਿਰ ਕੰਢੇ ਬਖੇਰ ਦਿੱਤੇ। ਤੇਰੇ ਕੰਢੇ ਹੀ ਨਹੀਂ ਬਖੇਰੇ, ਹੁਣ ਤਾਂ ਫੁੱਲ ਵੀ ਬਦਲ ਗਏ। ਜਿਹੜੇ ਫੁੱਲ ਬਦਲ ਕਦੀ ਬੀਜੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਤੇ ਆਸ ਰੱਖੀ ਸੀ ਕਿ ਇੱਥੇ ਫੁੱਲਾਂ ਦੀ ਫੁਲਵਾੜੀ ਖਿੜੇਗੀ, ਹਰ ਫੁੱਲ ਵਿੱਚ ਆਪਣੀ ਖੁਸ਼ਬੂ ਹੋਵੇਗੀ। ਮੈਂ ਮਨ ਦੇ ਬਲਬਲੇ ਨਾਲ ਇੱਕ ਗੱਲ ਕਹਿਣਾ ਚਾਹੁੰਦਾ, ਇਹ ਦਸਮ ਪਿਤਾ ਅੱਜ ਇਸ ਫੁਲਵਾੜੀ ਨੂੰ ਵੇਖ ਕੇ, ਅੱਜ ਜਦੋਂ ਨਗਰ ਕੀਰਤਨ ਨਿਕਲਦੇ ਨੇ ਨਾ ਬੜੀਆਂ ਰੰਗ ਬਿਰੰਗੀਆਂ ਦਸਤਾਰਾਂ ਤੇ ਬੜੇ ਵੱਖਰੀਆਂ ਵੱਖਰੀਆਂ ਪੁਸ਼ਾਕਾਂ ਪਾ ਕੇ ਫਿਰਦੇ ਨੇ ਤੇਰੇ ਬਣਾਏ ਹੋਏ, ਤੂੰ ਸਮਝਣਾ ਫੁੱਲ ਇਹ ਨਾ ਸਮਝੀ, ਖੁਸ਼ ਨਾ ਹੋਵੀ ਕਿ ਇਹ ਮੇਰੀ ਫੁਲਵਾੜੀ ਹੈ। ਫੁਲਵਾੜੀ ਤਾਂ ਰਾਤੋ ਰਾਤ ਬਣਨ ਵਾਲੀ ਕਾਗਜ਼ਾਂ ਦੀ ਵੀ ਹੁੰਦੀ, ਕਾਗਜ਼ ਦੇ ਫੁੱਲ ਵੀ ਹੁੰਦੇ, ਪਰ ਦੋਹਾਂ ਦਾ ਫਰਕ ਜ਼ਰੂਰ ਮੈਂ ਤੇਰੇ ਸਾਹਮਣੇ ਰੱਖਣਾ ਚਾਹੁੰਦਾ, ਤੈਨੂੰ ਪਤਾ ਹੀ ਹੈ। ਜਿਹੜੇ ਅਸਲ ਫੁੱਲ ਨੇ ਜਿਹੜੇ ਤੂੰ ਬੀਜਣਾ ਚਾਹੁੰਦਾ ਸੀ
ਉਹ ਆਰਿਆਂ ਦੇ ਦੰਦਿਆਂ ਥੱਲੇ ਵੀ ਉਹਨਾਂ ਦਾ ਰੰਗ ਨਹੀਂ ਬਦਲਿਆ। ਅਸਲ ਫੁੱਲ ਜਿਹੜੇ ਨੇ ਉਹ ਸੁੱਕ ਜਾਣਗੇ, ਟੁੱਟ ਜਾਣਗੇ, ਤੋੜ ਦੇ ਕੋਈ, ਮੌਤ ਦੇ ਹਵਾਲੇ ਕਰਦੇ ਵੀ ਉਹਨਾਂ ਨੂੰ ਕੋਈ। ਅਸਲ ਫੁੱਲ ਦਾ ਰੰਗ ਨਹੀਂ ਬਦਲਦਾ, ਉਹਦੀ ਖੁਸ਼ਬੂ ਨਹੀਂ ਬਦਲਦੀ, ਪਰ ਜਿਹੜੇ ਕਾਗਜ਼ ਦੇ ਫੁੱਲ ਨੇ ਉਹਨਾਂ ਵਿੱਚ ਫਰਕ ਹੈ। ਅਸਲ ਫੁੱਲ ਗੁਲਾਬ ਗੁਲਾਬ ਹੀ ਰਹਿੰਦੇ, ਉਹਦੀ ਖੁਸ਼ਬੂ ਵੀ ਖੁਸ਼ਬੂ। ਜੇ ਮਰ ਜਾਣ ਤੋਂ ਬਾਅਦ ਵੀ ਉਹਨੂੰ ਗੁਲਕੰਦ ਬਣਾਉਂਦੇ ਨੇ ਤੇ ਉਹਦੇ ਵਿੱਚੋਂ ਪਤਾ ਲੱਗਦਾ ਵੀ ਇਹ ਗੁਲਾਬ ਦੇ ਫੁੱਲਾਂ ਦਾ ਗੁਲਕੰਦ। ਮੇਰੇ ਸਾਹਮਣੇ ਹਿਸਟਰੀ ਆਉਂਦੀ ਹੈ ਜਿੱਥੇ ਆਰਿਆਂ ਦੇ ਦੰਦੇ ਥੱਲੇ ਚੀਰ ਕੇ ਵੀ ਕੋਈ ਸਿੱਖੀ ਦੀ ਉਹ ਰੂਹ ਬਰਬਾਦ ਨਹੀਂ ਕਰ ਸਕਿਆ। ਆਰਿਆਂ ਦੇ ਦੰਦੇ ਨਾਲ ਚੀਰ ਕੋਈ ਸਿੱਖੀ ਦਾ ਸਰੂਪ ਨਹੀਂ ਬਦਲ ਸਕਿਆ, ਬੰਦ ਬੰਦ ਕੱਟ ਕੇ ਕੋਈ ਸਿੱਖੀ ਦਾ ਸਰੂਪ ਨਹੀਂ ਬਦਲ ਸਕਿਆ। ਪਰ ਕਦੀ ਕਾਗਜ਼ ਦੇ ਫੁੱਲਾਂ ਤੇ ਵੀ ਇਹ ਸ਼ਰਤ ਆਇਦ ਕਰ ਸਕਣ, ਜਿਹੜਾ ਮਰਜ਼ੀ ਰੰਗ ਕਰ ਦਿਓ, ਜਿਹੜਾ ਮਰਜ਼ੀ ਰੰਗ ਕਰ ਦਿਓ, ਉਹ ਹਰ ਰੰਗ ਵਿੱਚ ਹੀ ਰੰਗਿਆ ਜਾਂਦਾ। ਭਾਵੇਂ ਭਗਵਾ ਕਰ ਦਿਓ, ਭਾਵੇਂ ਚਿੱਟਾ ਕਰ ਦਿਓ ਲੰਬੇ ਚੋਲੇ ਵਾਲਾ, ਭਾਵੇਂ ਨੀਲਾ ਕਰ ਦਿਓ, ਜਿਹੜਾ ਮਰਜ਼ੀ ਰੰਗ ਕਰ ਦਿਓ ਉਸੇ ਰੰਗ ਵਿੱਚ ਹੀ ਖੁਸ਼ ਹੈ। ਜਿਹੜਾ ਹਰ ਰੰਗ ਵਿੱਚ ਰੰਗਿਆ ਜਾਏ ਨਾ, ਸਮਝ ਲਈ ਉਹ ਕਾਗਜ਼ ਦਾ ਫੁੱਲ ਹੈ, ਉਹਨੂੰ ਅੱਜ ਵੀ ਕੋਈ ਫਰਕ ਨਹੀਂ ਪੈਂਦਾ। ਭਗਵਾ ਰੰਗ ਉਹਨੂੰ ਸਾਹਮਣੇ ਦਿਸਦਾ, ਉਹ ਉਸੇ ਵਿੱਚ ਹੀ ਖੁਸ਼ ਹੈ, ਕਿਉਂਕਿ ਕਾਗਜ਼ ਦਾ ਫੁੱਲ ਹੈ। ਤੂੰ ਖੁਸ਼ ਹੋ ਰਿਹਾ ਹੋਵੇਗਾ, ਖਰੇ ਮੇਰੇ ਬਣਾਏ ਹੋਏ, ਮੇਰੇ ਬੀਜੇ ਹੋਏ ਫੁੱਲਾਂ ਦੀ ਫੁਲਵਾੜੀ, ਕਾਗਜ਼ ਦੇ ਫੁੱਲਾਂ ਦੀ ਫੁਲਵਾੜੀ, ਜਿਹਨਾਂ ਦਾ ਰੰਗ ਰੋਜ਼ ਬਦਲ ਰਿਹਾ ਹੈ। ਉਹਦੇ ਵਿੱਚ ਜਿਸ ਕਿਸਮ ਦਾ ਪਰਫਿਊਮ ਛਿੜਕਦੇ ਹੋ, ਉਸੇ ਕਿਸਮ ਦੀ ਖੁਸ਼ਬੂ ਆਉਣ ਲੱਗ ਪੈਂਦੀ ਹੈ। ਨਾ ਉਹਨਾਂ ਦੀ ਖੁਸ਼ਬੂ ਆਪਣੀ ਹੁੰਦੀ ਹੈ, ਨਾ ਉਹਨਾਂ ਦਾ ਰੰਗ ਆਪਣਾ ਹੁੰਦਾ, ਨਾ ਉਹਨਾਂ ਦਾ ਜੀਵਨ ਆਪਣਾ ਹੁੰਦਾ। ਅੱਜ ਦਾ ਜਦੋਂ ਅਸੀਂ ਆਉਣ ਵਾਲਾ ਭਵਿੱਖ ਦੇਖਦੇ ਹਾਂ ਨਾ, ਸਾਡੀ ਜ਼ਿੰਦਗੀ ਉਸ ਕਾਗਜ਼ ਦੇ ਫੁੱਲ ਤੋਂ ਬਿਹਤਰ ਨਹੀਂ ਹੋ ਸਕਦੀ। ਰੰਗ ਵੀ ਕਿਸੇ ਦਾ, ਖੁਸ਼ਬੂ ਵੀ ਕਿਸੇ ਦੀ, ਬਣਤਰ ਵੀ ਕਿਸੇ ਦੀ। ਉਹਨੂੰ ਵੀ ਪਤਾ ਕਿ ਹੁਣ ਸਿੱਖ ਉਹ ਅਸਲ ਫੁੱਲ ਨਹੀਂ ਰਿਹਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬੀਜਿਆ ਸੀ। ਹੁਣ ਸਿੱਖ ਉਹ ਅਸਲ ਫੁੱਲ ਨਹੀਂ ਰਿਹਾ ਜਿਹਦੀ ਜਿਹਦਾ ਬੀਜ ਗੁਰੂ ਨਾਨਕ ਨੇ ਪਾਇਆ ਸੀ, ਜਿਹੜਾ ਤੱਤੀਆਂ ਲੋਹਾਂ ਤੇ ਬੈਠ ਕੇ ਸਬਕ ਸਿਖਾਇਆ ਸੀ ਕਿ ਬੀਜ ਦਾ ਰੰਗ ਨਹੀਂ ਬਦਲਦਾ। ਜਿਹੜਾ ਆਰਿਆਂ ਦੇ ਦੰਦਿਆਂ ਥੱਲੇ ਨਹੀਂ ਸੀ ਪੈਂਦਿਆ, ਜਿੰਦਾ ਜਮੂਰਾਂ ਨਾਲ ਮਾਸ ਖਿੱਚਿਆ ਗਿਆ ਤੇ ਉਹ ਨਹੀਂ ਸੀ ਬਦਲਿਆ, ਕਦੀ ਉਹ ਫੁੱਲ ਸੀ। ਅੱਜ ਤੇ ਪਲਾਂ ਵਿੱਚ ਤੁਹਾਡੇ ਦੇਖਦਿਆਂ ਦੇਖਦਿਆਂ ਰੰਗ ਬਦਲਿਆ ਪਤਾ ਹੀ ਨਹੀਂ ਲੱਗਦਾ। ਜੇ ਬਹੁਤੇ ਦਿਨ ਨਹੀਂ ਬੀਤਣੇ, ਆਉਣ ਵਾਲੇ ਤੇ ਕੌੜੀ ਸੱਚਾਈ ਹੈ, ਮੈਂ ਇਲੈਕਟਰ ਨੂੰ ਨਹੀਂ ਲਿਖ ਸਕਦਾ। ਬਹੁਤੇ ਦਿਨ ਨਹੀਂ ਬੀਤਣੇ, ਇਹ ਸੱਚਾਈ ਤੇ ਇਹ ਅਸਲੀਅਤ ਸਾਡੇ ਸਾਹਮਣੇ ਆ ਜਾਂਦੀ ਹੈ, ਆ ਜਾਣੀ ਕਿ ਕਾਗਜ਼ ਦੇ ਫੁੱਲ ਨੂੰ ਨਾ ਅਸੀਂ ਆਪਣਾ ਜੀਵਨ ਵਿੱਚ ਹਟਾ ਸਕਦੇ ਹਾਂ, ਨਾ ਗੁਰੂ ਨੂੰ ਪ੍ਰਸੰਨ ਕਰ ਸਕਦੇ ਹਾਂ। ਹੁਣ ਤੇ ਇੱਕ ਗੱਲ ਹੀ ਬਾਕੀ, ਜਦੋਂ ਗੱਲ ਵੱਸੋਂ ਬਾਹਰ ਹੋ ਜਾਏ ਨਾ, ਮਨੁੱਖ ਦਾ ਸੁਭਾਅ ਹੈ, ਮਨੁੱਖ ਦੀ ਆਦਤ, ਜਿਹੜੀ ਗੱਲ ਤੋਂ ਬੇਵੱਸ ਹੋ ਜਾਂਦਾ ਫਿਰ ਰੱਬ ਤੇ ਛੱਡ ਦਿੰਦਾ। ਜਦੋਂ ਬੇਵੱਸ ਹੋ ਜਾਏ, ਹੁਣ ਤਾਂ ਉਹ ਲੋਕ ਜਿਹੜੇ ਬੇਵੱਸ ਹੋ ਗਏ ਨੇ ਉਹ ਵੀ ਇਹ ਕਹਿਣ ਲੱਗ ਪਏ ਨੇ, ਚਲੋ ਜਿਵੇਂ ਮਾਲਕ ਦੀ ਰਜ਼ਾ। ਉਹ ਮਾਲਕ ਦੀ ਰਜ਼ਾ ਇਹੋ ਹੀ ਹੈ, ਉਸ ਮਾਲਕ ਦੀ ਰਜ਼ਾ ਅਸੀਂ ਕਿ ਕੰਡਿਆਂ ਨੂੰ ਚੁਣ ਕੇ ਦੇਣਾ ਰਹਾਂ ਤੇ ਫੁੱਲ ਬੀਜੇ ਜਾਣ।
उस मालिक दी रजा ते ए सी तत्तियां लोहां ते बैठ के तेरे लिए शीतलता सिर जी जाए। उस मालिक दी रजा ते ए सी जंगल दा एक एक वन दा एक एक बूटा लंघ के ते जंगलां दे पथरीले जंगलां विचों ते पहाड़ां विचों लंघ के तेरे लिए खूबसूरत रस्ते सिरज जाए, जिन्ना राहां ते चल चल के तैनू को जीवन दी मंजिल मिल सके। पर तू अपनी सोच को गुआ के समय तो पहला ना सोचन कर, तू अपनी सोच को गुआ के ना उना रस्तियां नु संभाल सकया, चेते रख सकया, ना उस शीतलता नु संभाल सकया, ना उस फुल्लां दे बीज नु संभाल सकया। हुण ते जदों सब कुछ गवाच गया है, इको गल कही जाना, चलो जिवें हुंदी रजा जिवें गुरु ने पाणी दित्ता इहो लफ़ज़ आखी कहन लगे तू सोचन जोगा रहा जी। हुण ते सोच मैं भी छड़ दित्ती है बेचारी, बड़ा कुछ दित्ता, बार बार चेतना जगाउंदा रहा कि वक्त नाल संभल जाओ, वक्त नाल संभल जाओ। जदों सब कुछ गुआ बैठे ते सतगुरु दे बाणी दे शब्द दा सहारा लैके मैनूं इह अज प्रगट प्राप्त चरणों पिया, इह मेरे सतगुरु मैं भी सोच छड दित्ती। सतगुरु ने बाणी विचारके अब क्या सोचो ਫੁੱਲਤ ਨਹੀਂ ਦੇ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਇੱਕ ਗੱਲ ਮੇਰੇ ਸਾਹਮਣੇ ਆਈ, ਭਾਈ ਸਾਹਿਬ ਨੇ ਆਖਿਆ ਜੈਸੇ ਵੱਟ ਬੀਜ ਅਤ ਸੂਖਮ ਸਰੂਪ ਹੋਏ, ਵੱਟ ਕਹਿੰਦੇ ਬੋੜ, ਬੋੜ ਦਾ ਬੀਜ ਬੜਾ ਛੋਟਾ, ਗੋਲ ਦੇ ਅੰਦਰ ਸੈਂਕੜੇ ਬੀਜ ਹੁੰਦੇ,
ਇੰਨਾ ਛੋਟਾ ਬੀਜ ਧਰਤੀ 'ਤੇ ਡਿੱਗਦਾ ਜਿੱਥੇ ਬੋਝ ਲੱਗੀ ਹੋਵੇ, ਸੈਂਕੜੇ ਗੋਲਾਂ ਥੱਲੇ ਡਿੱਗਦੀਆਂ, ਪਰ ਕਿ ਸਾਰੇ ਬੂ ਜਿਵੇਂ ਬੋਝ ਦੇ ਬੀਜ ਬਣਦੇ, ਬੋਝ ਦੇ ਦਰਖਤ ਬਣ ਜਾਂਦੇ। ਕਿਉਂ? ਕਿਉਂਕਿ ਉੱਪਰ ਡਿੱਗਦੀਆਂ ਨੇ, ਧਰਤੀ ਦੇ ਉੱਪਰ ਡਿੱਗਦੀਆਂ ਨੇ, ਅਤੇ ਉੱਪਰ ਡਿੱਗੀਆਂ ਹੋਈਆਂ ਗੋਲਾਂ ਜਿਹੜੀਆਂ ਨੇ ਕਦੇ ਦਰਖਤ ਨਹੀਂ ਬਣਦੀਆਂ, ਉਹ ਛਾਂ ਨਹੀਂ ਦਿੰਦੀਆਂ। ਕਹਿਣ ਲੱਗੇ, ਉਸ ਗੋਲ ਵਿੱਚੋਂ ਜਿਹੜਾ ਛੋਟਾ ਜਿਹਾ ਤਿਲ ਦੇ ਦਾਣੇ ਨਾਲੋਂ ਵੀ ਛੋਟਾ ਹੁੰਦਾ ਹੈ ਉਹ ਬੀਜ। ਇਹ ਕਹਿੰਦੇ ਨੇ ਜੇ ਉਹ ਇੱਕ ਬੀਜ ਧਰਤੀ ਦੀ ਤਹਿ ਥੱਲੇ ਚਲਾ ਜਾਏ, ਬੀਜ ਦੇ ਮੇਰੇ ਧਰਤੀ ਉਹਨੂੰ ਸੰਭਾਲ ਲਏ। ਪਰ ਇੱਕ ਖਿਆਲ ਰੱਖੇ, ਮੇਰਾ ਧਰਤੀ ਸੰਭਾਲ ਲੈਣ ਦਾ ਮਸਲਾ ਹੀ ਨਹੀਂ, ਧਰਤੀ ਦੀ ਜ਼ਮੀਨ ਵੀ ਜ਼ਰਖੇਜ਼ ਹੋ ਗਏ, ਕੱਲਰ ਦੀ ਧਰਤੀ ਨਾ ਹੋਵੇ। ਤੇ ਮੈਂ ਇੱਕ ਵਾਰ ਕੀਤੀ ਸੀ, ਕੱਲਰ ਦੀ ਧਰਤੀ ਤੇ ਚੀਕਣੀ ਧਰਤੀ ਵਿੱਚ ਕੀ ਅੰਤਰ ਹੈ? ਚੀਕਣੀ ਮਿੱਟੀ ਜਿਹੜੀ ਹੈ ਉਹ ਆਪਸ ਵਿੱਚ ਜੁੜ ਜਾਂਦੀ ਹੈ, ਚੀਕਣੀ ਮਿੱਟੀ ਜੁੜ ਜਾਂਦੀ ਹੈ। ਜਰਾ ਪਾਣੀ ਦੀਆਂ ਚਾਰ ਬੂੰਦਾਂ ਪੈਣ, ਚੀਕਣੀ ਮਿੱਟੀ ਨੂੰ ਤੁਸੀਂ ਗੋ ਕੇ ਜੋ ਮਰਜ਼ੀ ਬਣਾ ਲਓ, ਪਰ ਕੱਲਰ ਦੀ ਕੀ ਨਿਸ਼ਾਨੀ ਹੈ? ਉਹ ਮੁੜ ਕਿਣਕਾ ਉਸੇ ਧਰਤੀ ਦਾ, ਉਸੇ ਮਿੱਟੀ ਦਾ ਇੰਨਾ ਕਮਜ਼ੋਰ ਪੈ ਜਾਂਦਾ ਹੈ ਕਿ ਜਦੋਂ ਪਾਣੀ ਦੀ ਬੂੰਦ ਪਵੇ ਉਹਦੇ ਵਿੱਚ ਉਹ ਜੁੜਦਾ ਨਹੀਂ। ਤੇ ਜਿਹਦੇ ਕੋਲ ਜੁੜਨ ਸ਼ਕਤੀ ਨਾ ਹੋਵੇ ਉਹਦੇ ਵਿੱਚ ਕੋਈ ਬੀਜ ਪੈਦਾ ਨਹੀਂ ਹੁੰਦਾ। ਸਧਾਰਨ ਗੱਲ ਹੈ ਸਮਝਣ ਵਾਲੀ, ਜੇ ਚੀਕਣੀ ਮਿੱਟੀ ਵਿੱਚ ਬੀਜ ਪੈਦਾ ਹੋ ਜਾਂਦਾ ਹੈ, ਦਰਖਤ ਬਣ ਜਾਂਦਾ ਹੈ, ਤਾਂ ਕੱਲਰ ਦੀ ਖੇਤੀ ਵਿੱਚ ਕਿਉਂ ਨਹੀਂ ਪੈਦਾ ਹੁੰਦਾ? ਜੁੜੀ ਸ਼ਕਤੀ ਨੇ, ਉਹਦੇ ਤੇ ਪਾਣੀ ਦੀ ਬੂੰਦ ਪਈ ਹੈ ਤੇ ਜੁੜ ਗਈ ਹੈ, ਇਹਦੇ ਤੇ ਖੂਨ ਦੇ ਦਰਿਆ ਵਗੇ ਨੇ ਫਿਰ ਵੀ ਨਹੀਂ ਜੁੜੀ। ਫਰਕ ਕੀ ਹੈ? ਜਿਹੜੀ ਚੀਕਣੀ ਮਿੱਟੀ ਹੈ ਉਹਦੇ ਤੇ ਪਾਣੀ ਦੀ ਬੂੰਦ ਪਈ ਜੁੜ ਜਾਂਦੀ ਹੈ। ਪਰ ਕੈਸੀ ਇਹ ਕੌਮ ਹੈ, ਕਲਰ ਦਾ ਰੂਪ ਧਾਰਨ ਕਰ ਚੁੱਕੀ ਹੈ, ਖੂਨ ਦੇ ਦਰਿਆ ਵਗੇ ਨੇ ਤਦ ਵੀ ਨਹੀਂ ਜੁੜੀ। ਜਿਹਦੇ ਕੋਲ ਜੁੜਨ ਸ਼ਕਤੀ ਖਤਮ ਹੋ ਜਾਏ ਨਾ, ਨਫ਼ਰਤ ਹੀ ਨਫ਼ਰਤ ਰਹਿ ਜਾਏ ਇੱਕ ਦੂਜੇ ਕੋਲੋਂ। ਅਸੀਂ ਸਾਰਾ ਨਜ਼ਾਰਾ ਪਿਛਲੇ 2-4 ਮਹੀਨਿਆਂ ਵਿੱਚ ਦੇਖ ਲਿਆ, ਉਹ ਕੱਲਰ ਦੀ ਖੇਤੀ ਹੁੰਦੀ ਹੈ ਅਤੇ ਉਹਦਾ ਫੈਸਲਾ ਗੁਰੂ ਦਿੰਦੇ ਨੇ ਬਾਣੀ ਵਿੱਚ, ਭਾਈ ਗੁਰਦਾਸ ਦਿੰਦੇ ਨੇ ਆਪਣੀ ਰਸਨਾ ਤੋਂ, ਅਤੇ ਕਹਿੰਦੇ ਨੇ ਕੱਲਰ ਖੇਤੀ ਬੀਜੀਏ ਕਿਉਂ ਲਹਾ ਪਾਵੇ। ਕੱਲਰ ਵਿੱਚ, ਕਲਰ ਦੀ ਧਰਤੀ ਵਿੱਚ ਜੇ ਕੋਈ ਬੀਜ ਪਾ ਦੇਵੇ ਤਾਂ ਉਹਦੇ ਨਾਲ ਕਦੇ ਉਸਨੂੰ ਲਾਭ ਨਹੀਂ ਹੁੰਦਾ, ਉਹ ਆਪਣਾ ਬੀਜ ਵੀ ਗੁਆ ਪੈਂਦਾ। ਤੇ ਜੇ ਚਿਕਨੀ ਮਿੱਟੀ ਵਿੱਚ ਇੱਕ ਬੋਝ ਦੇ ਗੋਲ ਵਿੱਚੋਂ ਨਿਕਲਿਆ ਹੋਇਆ ਤਿਲ ਤੋਂ ਛੋਟਾ ਬੀਜ ਵੀ ਕਦੀ ਬੋਇਆ ਜਾਏ ਤਾਂ ਉਹ ਵੱਡਾ ਦਰਖਤ ਬਣ ਜਾਂਦਾ ਹੈ। ਜੈਸੇ ਵੱਟ ਬੀਜ ਅਤ ਸੂਖਮ ਸਰੂਪ ਹੋਏ, ਬੋਏ ਤੇ ਵਿਵਧ ਕਰੇ ਬਿਰਖਾ ਵਿਸਥਾਰ ਜੀ, ਬੜਾ ਵੱਡਾ ਬਿਰਖ ਬਣ ਸਕਦਾ ਹੈ ਛੋਟਾ ਜਿਹਾ ਬੀਜ, ਜੇ ਕਦੀ ਉਹ ਚਿਕਣੀ ਧਰਤੀ ਦੇ ਹਵਾਲੇ ਕਰ ਦਿੱਤਾ ਜਾਏ। ਬਦਕਿਸਮਤੀ, ਅੱਜ ਇਹ ਕੌਮ ਚਿਕਣੀ ਧਰਤੀ ਨਹੀਂ ਬਣ ਸਕੀ, ਕੱਲਰ ਦੀ ਧਰਤੀ ਬਣ ਗਈ। ਇਸ ਲਈ ਇਹਦੇ ਵਿੱਚ ਜਿੰਨੇ ਮਰਜ਼ੀ ਬੀਜ ਪਾ ਲਓ, ਗੁਰੂ ਨਾਨਕ ਦਾ ਪਾਇਆ ਹੋਇਆ ਬੀਜ, ਗੁਰੂ ਦਸਮ ਪਾਤਸ਼ਾਹ ਜੀ ਦਾ ਪਾਇਆ ਹੋਇਆ ਪਰਿਵਾਰ ਦਾ ਬੀਜ, ਵਿਚਾਰਾਂ ਦਾ ਬੀਜ, ਜੇ ਉਹ ਅੱਜ ਨਹੀਂ ਇੱਥੇ ਪ੍ਰਫੁੱਲਤ ਹੋ ਸਕਦੇ ਤਾਂ ਬਾਕੀ ਕਿਸੇ ਦੀ ਆਸ ਕੀ ਕਰ ਸਕਦੀ? ਇਹੋ ਗੁਰੂ ਕਹਿੰਦੇ ਨੇ, ਕਹਿੰਦੇ
मन अंदर तरस रखते हुए दुख ते दर्द रखते हुए लोग जेड़े सोचन वाले सन अज ओ भी निराश हो के सोचना छड रहे हैं। वो कहते हैं किस लिए सोचना है जिथे सोच का भी कोई पैरा नहीं। किसे अपने भले लिए सोच न भी कोई प्रवान नहीं करता अपना नहीं। वो भलियो आने वाला भविख चंगा नहीं। मैं फिर अर्ज कर लिया दो हरफी आने वाला इन्नी गल जरूर याद रखियो कि लिख छो आने वाला भविख चंगा नहीं। ये नहीं कि साढ़े को पैसा नहीं होएगा, ये नहीं कि साढ़े को दौलत नहीं होएगी, साढ़े को कुर्सियां नहीं होगियां। ऐसा भी हो सकता है कि असी कुर्सियां ते बैठ के राज भाग मांडन वाले सदाइए, पर राज भाग भी ओ जिनके संबंध विच गुरु तेग बहादुर साहब ने कह दिता, कहन लगे अपनी रसना तो संपत रथ धन राज स्यों अत ने हो लगायो। उस राज नाल अत ने हो दा फैसला की है कि काल फास जब गल परी सब भयो परायो। जान बूझ के बाबरे ते काज बगारे हो तसी ता जान के सोचा सोचते अपनी सोच दे मुताज हो के गुरु दी सोच नू छड़ के अपना भविख तबाह कर रहे हो। गुरु बख्शिश करे साडे हिरदिया विच गुरु दी सोच नू अपना के सांझी कौमी सोच धारण करन दा ख्याल आ जाए। मैं हुणे अर्ज कीती वी ओ समा आउण वाला है भी पैसे दौलत की घाट नहीं, पढ़े लिखे भी लोग बच्चे होंगे, पर तुसी घर विच जिवें कदी हिस्ट्री विच लोग कहते सन भी फलानी चीज कदी सी, किते ऐसा ना हो भी साढ़े बच्चे आखण साढ़े पिता पितामा भी सिख सन। ऐसा ना हो कि साढ़े बच्चियां दे मन विच इन्नी दूरी सिखी तो हो जाए ये आने वाली जनरेशन तुहानू सन कह के सी कह के भी याद करया कर। साढ़े पिता पितामा भी सिख होंगे सर, असं भी हिंदुस्तान तो आए स, असं भी गुरु के सिख सन वाली गल गुरु बख्शिश करे सानू बचाए। यो अरदास है इन्हों शब्दों का जा चुका फतेह बुलाओ। वाहेगुरु जी का खालसा वाहेगुरु जी।